ਹੀ ਰਹਿਮਾਨ ਰਹੀਮ। ਮੌਜ਼ਰ ਨਾਜ਼ਰੀਨ, ਅੱਜ ਦੀ ਵੀਡੀਓ ਦੇ ਅੰਦਰ ਅਸੀਂ ਦਾਨ ਦੀ ਪਨੀਰੀ ਜਿਸ ਵਕਤ ਅਸੀਂ ਟਰਾਂਸਪਲਾਂਟ ਕਰ ਲੈਂਦੇ ਹਾਂ, ਲਾ ਲੈਂਦੇ ਹਾਂ ਅੱਗੇ, ਅਤੇ ਜਿਹੜੀ ਬੂਟੀ ਦੇ ਤਦਾਰਕ ਵਾਸਤੇ ਅਸੀਂ ਇਸਦਾ ਅਦਵਿਆਤ ਦਾ ਇਸਤੇਮਾਲ ਕਰਦੇ ਹਾਂ, ਜਿਹੜੀ ਬੂਟੀ ਉੱਗੇ ਨਾ, ਇਸ ਵਾਸਤੇ ਜਿਹੜੇ ਮਾਰਕੀਟ ਦੇ ਅੰਦਰ ਪ੍ਰੋਡਕਟ ਇਸ ਵਕਤ ਦੇ ਸੇਲ ਹੁੰਦੇ ਨੇ, ਉਹਦੇ 'ਚ ਮੁਖਤਲਿਫ ਨਾਮ ਮੁਖਤਲਿਫ ਕੰਪਨੀਆਂ ਨੇ। ਅਸੀਂ ਟੋਪ 10 ਯਾਨੀ ਕਿ 10 ਪ੍ਰੋਡਕਟ ਐਸੇ ਚੁਣੇ ਜਿਨ੍ਹਾਂ ਦੇ ਰਿਜ਼ਲਟ ਵੀ ਬਿਹਤਰੀਨ ਨੇ, ਮਿਆਰ ਵੀ ਬਿਹਤਰੀਨ ਹੈ, ਜਿਹਦੇ ਵਿੱਚ 5 ਪ੍ਰੋਡਕਟ ਐਸੇ ਨੇ ਜਿਨ੍ਹਾਂ 'ਚ ਡਬਲ ਜ਼ਹਿਰ ਹੈ ਔਰ 5 ਪ੍ਰੋਡਕਟ ਐਸੇ ਨੇ ਕਿ ਜਿਨ੍ਹਾਂ 'ਚ ਸਿੰਗਲ ਜ਼ਹਿਰ ਹੈ। ਸਭ ਤੋਂ ਪਹਿਲੇ ਅਸੀਂ ਤੁਹਾਨੂੰ ਡਬਲ ਜ਼ਹਿਰ ਦੱਸ ਦਈਏ। ਡਬਲ ਜ਼ਹਿਰ ਦਾ ਫਾਇਦਾ ਇਹ ਹੋ ਜਾਂਦਾ ਹੈ ਕਿ ਜਿਹੜੀ ਬੂਟੀ ਜਿੰਨੀ ਵੀ ਰਜਿਸਟੈਂਸ ਰੱਖਦੀ ਹੋਵੇ, ਅਗਰ ਅਸੀਂ ਉਹ ਜ਼ਹਿਰ ਇਸਤੇਮਾਲ ਕਰਦੇ ਹਾਂ ਤਾਂ ਸਾਡੀ ਜਿਹੜੀ ਬੂਟੀ ਉੱਗਦੀ ਨਹੀਂ। ਸਿੰਗਲ ਜ਼ਹਿਰ ਦੇ ਨਾਲ ਅਕਸਰ ਉਗਾ ਸਾਨੂੰ ਜਿਹੜੀ ਬੂਟੀ ਦੇਖਣ ਨੂੰ ਮਿਲਦੀ। ਡਬਲ ਜ਼ਹਿਰ ਦੇ ਅੰਦਰ ਬਾਇਰ ਕੰਪਨੀ ਦਾ ਕੌਂਸਲ ਐਕਟਿਵ ਇਸ ਵਕਤ ਬਿਹਤਰੀਨ ਮਾਰਕੀਟ ਦੇ ਅੰਦਰ ਪ੍ਰੋਡਕਟ ਹੈ, ਔਰ ਅਵਿਆਲ ਗਰੁੱਪ ਦਾ ਸਰਕਟ ਡਬਲ ਕੈਮਿਸਟਰੀ ਦੇ ਅੰਦਰ ਬਿਹਤਰੀਨ ਕੰਟਰੋਲ ਕਰਨ ਵਾਲਾ ਇਸ ਟਾਈਮ ਪ੍ਰੋਡਕਟ ਹੈ, ਔਰ ਟਾਪਲ ਸਨਕ੍ਰਾਫਟ ਦਾ ਜ਼ੋਲਡ ਡਬਲ ਜ਼ਹਿਰ ਦੇ ਅੰਦਰ ਜਿਹੜੀ ਬੂਟੀ ਨੂੰ ਬਿਹਤਰੀਨ ਕੰਟਰੋਲ ਕਰਨ ਵਾਲਾ ਪ੍ਰੋਡਕਟ ਹੈ, ਔਰ ਕੋਟੀਵਾ ਦਾ ਵਿਊ ਡਬਲ ਜ਼ਹਿਰ ਦੇ ਅੰਦਰ ਬਿਹਤਰੀਨ ਕੰਟਰੋਲ ਕਰਨ ਵਾਲਾ ਇਸ ਵਕਤ ਦੇ ਪ੍ਰੋਡਕਟ ਹੈ। ICI ਦਾ ਦੁਆਬਾ ਡਬਲ ਕੈਮਿਸਟਰੀ ਦੇ ਅੰਦਰ ਜਿਹੜੀ ਬੂਟੀ ਨੂੰ ਬਿਹਤਰੀਨ ਕੰਟਰੋਲ ਕਰਨ ਵਾਲਾ ਪ੍ਰੋਡਕਟ। ਇਹ 5 ਉਹ ਪ੍ਰੋਡਕਟ ਸਨ, ਕੌਂਸਲ ਐਕਟਿਵ, ਸਰਕਟ, ਜ਼ੋਲਡ, ਡਵਿਊ, ਦੁਆਬਾ। ਕੰਪਨੀਆਂ ਵੀ ਬਿਹਤਰੀਨ ਨੇ, ਪ੍ਰੋਡਕਟ ਵੀ ਬਿਹਤਰੀਨ ਨੇ, ਜ਼ਹਿਰ ਦਾ ਮਿਆਰ ਵੀ ਹੈ, ਔਰ ਜਿਹੜੀ ਬੂਟੀ ਨੂੰ ਬਿਹਤਰੀਨ ਕੰਟਰੋਲ ਵੀ ਕਰਦੇ ਨੇ, ਫਸਲ ਦੇ ਉੱਤੇ ਵੀ ਕਿਸੇ ਕਿਸਮ ਦਾ ਕੋਈ ਬੁਰਾ ਅਸਰ ਨਹੀਂ। ਹੁਣ ਅਸੀਂ ਆ ਜਾਂਦੇ ਹਾਂ ਸਿੰਗਲ ਜ਼ਹਿਰ ਦੀ ਤਰਫ, ਅਤੇ ਉਹਦੇ ਵਿੱਚ ਸਾਨੂੰ ਬਿਊਟਾਕਲੋਰ ਮਿਲ ਜਾਂਦਾ ਜੈਫਰ ਐਗਰੋ ਦਾ, ਰਿਫਟ ਸੰਜੈਂਟਾ ਪਾਕਿਸਤਾਨ ਦਾ, ਮਚੈਟੀ FMC ਦਾ, ਫਾਸਟ ਮਿਕਸ FMC ਦਾ, ਬਿਊਟਾਕਲੋਰ ਅਰਿਸਟਾ ਦਾ। 5 ਪ੍ਰੋਡਕਟ ਦੋਸਤੋ ਇਹ ਸਨ, ਇਹਨਾਂ ਦੇ ਜ਼ਮੀਨ ਦੇ ਉੱਤੇ ਸਾਡੀ ਫਸਲ ਦੇ ਉੱਤੇ ਕਿਸੇ ਕਿਸਮ ਦਾ ਕੋਈ ਬੁਰਾ ਅਸਰ ਨਹੀਂ। ਮੈਂ ਉਮੀਦ ਕਰਨਾ ਕਿ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ, ਔਰ ਤੁਸੀਂ ਇਸ ਤੋਂ ਜ਼ਰੂਰ ਫਾਇਦਾ ਉਠਾਓਗੇ। ਅਸੀਂ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਜੀ, ਤਦ ਤੱਕ ਅੱਲਾ ਹਾਫਿਜ਼।